वेलकम बैक टू अनदर व्लॉग गाइस। होप सारे ठीक होंगे। किदा सारे भैन भरा, अज का व्लॉग बहुत घेंट होने वाला आ। तो आप हुण चले आ जर्मन शेफर्ड डबल कोट मेल देन फिरोजपुर। फिरोजपुर लागे आ मल्ला वाला एरिया, उत्थे चलिया जे बच्चा डबल कोट आ। तुहानू कढ के विखाउणा बच्चा, तो कोई 36-37 दिन का बच्चा आ। ये हस्की फीमेल आ, ये चली है नवे शहर लागे पिंड आ। डरी पई आ, टूटर मारन डे होने लवीर से वो करके डर की। करो चेक बच्चे की क्वालिटी, एक मिनट लो गाइस। तो बहुत घेंट ट्विस्ट होने वाला आ, हजे तुम वेख्यो। ये सरप्राइज पाया, तो सरप्राइज अनबॉक्स तुम कर ही दें। चलो आ टॉय पाव, ये हम तुम दसागे कि जा रहा। ये तुम आप ही वेख लियो, सारा व्लॉग वेखो। वैसे तुम थम लेन तो पता लग ही गया होना। तो एक आ छिड़जू बच्चा चलिया जे अमृतसर लोकल गमटाला रोड, तो एयरपोर्ट रोड जिन्हों कह दें। इन्हें पहला हस्की भी लिया सच, थोड़ा चेर पहला मैं फोटो नाल ऐड करदा। इन्हें 15-20 दिन पहला हस्की लिया, इन्होंने डीलिंग अपनी बेस्ट लगी। तो बाई होना वेखो छिड़जू भी लिया मेरे को, लैके अपने फ्रेंड नूं गिफ्ट कर लगे। महाराज वीर जी सत श्री अकाल। सत श्री अकाल जी, फड़ो जी। ठीक है, घेंट है वीर। सैकेंड टाइम ट्रस्ट कर लगे हैं बाई होनी। ब्लॉग बन डिया नाल ही। हस्की किवें लगा वीर, तुहानूं दित्ता? ठीक है, नाजुक जी ब्रीड आ। डाइट वीरे तुहानूं पता जिस तरह हस्की नूं स्टार्टिंग च दित्ता सी ओही चीजां दिओ इहनूं। वीट एप्पल फ्लेवर सेरेलैक वेलो लव वीर आ। पूरा भैंज बंदा गुडगनी यार चेहरा, पर साफ ही अपना बन्ना ही कंडा। स्टोरी का चक्कर ही लगता मैं बड़ा हरामी हो बेटा। वीर आ मिलो अपने गोविंद वीर ने, किदा जान वीडियो कट लो जां उतरा वेख लो। बच्चा ओही जिहड़ा है वड्डा हो गया। खलो जे नाल दिखा भी दो भी एक्टिव भी जे बच्चा। इधर वीरे केड़ा, आजो लागे आजो। केड़ा एरिया पै जांदा अपना? ए मल्ला वाला। मल्ला वाला ते कित्थों नंबर लिया सी मेरा वीरे? ऑनलाइन इंस्टाग्राम ते। इंस्टाग्राम ते क्लोज आजो जान। ते की नाम अपना? अनमोल। पूछ मान डे भुख लगी। बस ये सफर करके आया बच्चा, घंटा डेढ़ घंटा कोई ना पायो। बाद च जिस तरह मर्जी जां सवेरे खवा दे, कोई चक्कर नहीं होंदी। इहने फीड खाधी आ दुपहरे। फड़ो जान करो चेक ते अपने नवे घर लई, है ना? मुबारकां तुहानू नवे जानवर दीआं। वधिया केयर करिओ, किसे चीज़ दी ना समझ लगो वीर पुछ लिओ। भाई होनी डॉगी लै गए, इधर भाई होनी भाभी होना लगे, इधर भाई होनी टोकरी फड़ी आ। ओ आपां हस्की बच्चा इच रख लैने आ। ते ओ टॉय पंप आ यार, थार च अपनी जगह तुहानू पता अगे उस तरह दी हुंदी। बाकी अज धवाई ही बहुत घेंट कार वाश तों, ते वीर जी होना व्लॉग वेख ही लैणा वा। वीर जी तुसीं एड्डी सोहणी धोती, लोग खलो खलो पुछण डे भैं चो। आ गलासियां गलूसियां विच ही छड़तीआं हस्की वीर जी, उह च रख लो। ते आ इस तरह कर लईए। बाकी हुण मैं गड्डी चलाउण लगा, ते गड्डी बनाउण लगा गैसोलीना, क्योंकि जल्दी जाणा वा। हुण उह बच्चे नवां शहर देणा फगवाड़े लागे, ते हजे उह बर्थडे गिफ्ट भी देणा। तुहानूं थंबनेल तों चल पता लग ही गया होणा की ओहला रहि गिआ हुण तुहाडे आडे च। गाइस आपां जाणदे लोहियां तों जलंधर रोड ते, लाइटा की क्वालिटी चेक करो। उदन का मैं अज फायदा जहा महसूस होया भी हाँ हैगा। वेख लो मैं कितनी मेहनत कर रहा। जिहड़े भी चैनल ते नवे जे मेरा भैन भरा सबसक्राइब कर लो। तो बस थोड़े चिरां नूं अपनी मोनीटाइजेशन हो जाणी आ तुहाडी कृपा नाल। तो बस आह वेखो बहुत ज़्यादा घेंट लाइट आ, कार ब्यूटी वाले पाइया ही अमृतसरों। खर्चा तो चलो होया 20,000 रुपए का, पर मुल मोड़ दियाँ। हजे थले प्रोजैक्टर नहीं पाए, प्रोजैक्टर जो नवा पवा लिया ना बंपर उदों पाउणे। तो वेखो पता लगता है ना, आ थले फॉग बंद करती हैं, फॉग नाल जगदियाँ, चार चैनल लग जाते लाइट नूं। आ उतरा नेरा चेक कर लो तेरी।
गाइस आज चेक कर लो टाइमिंग ते डिलीवरी विलेज किशनपुरा ते आपा हैगे किशनपुरे ओदे केड़े दे रहे पे नवे शहर लागी नवा शहर फगवाड़ा नवा शहर फगवाड़ा कौन सा तुम्हारा नवा शहर फगवाड़ा नवा शहर 124 ओ भाई उन्होंने डिलीवरी देनी जी गड्डी दी लाइट चेक करो ऐ ते लाइट दी सिफता ला वीर कैमरा तो ही फड़ लो गोविंद आ गया वीर लाउन लगा आ जाओ जान अज डिलीवरी ता डेट सारे नाल करते 124 जाना स्की वाला दियो डब्बा किवें भाई रास्ते चलो मिलते हरिद्वार हरिद्वार जाने सात आठ घंटे लग जाने लगातार ड्राइव करनी पैनी सवेरे नाले ओ सरप्राइज देने आ बाकी दसो वीरे किवें लगा अपने नाल कंटैक्ट वधिया लगा भाजी होनी बहुत वधिया मतलब मेंटेनमेंट दसी गए भाई इतना लेट मैं मतलब टाइम नहीं पेड़ पेंट दस जांदा जदा बंदा कि मैं 12 बजे आऊंगा इदा ता नहीं दसया कि 1:12 बजे पहुंचूंगा उने टाइम मैं शामी दसता मैं 12:1 वीरे वज जाने डिलीवरी देनी इतर भी उतरा पहला मैं सवेरे इन्हां नु कहया कि शाम 6-7 बजे तक बाकी कहूंगे इदा फे आया सीगा कि कहंदे 1-2 को मैं कहा चलो कोई ना ए लगे कि भाई सर्विस बहुत फास्ट है जी हां जी ते बाकी नवे शहर दे लोकां नु की कहोगे करना चाहिए ट्रस्ट कि नहीं लोग की गले ਐਡਵਾਂਸ ਨਹੀਂ ਪਾਉਂਦੇ ਹਾਂਜੀ ਹਾਂਜੀ ਹਨਾ ਐਡਵਾਂਸ ਮੈਂ ਤਾਂ ਕਹਿੰਦਾ ਪਾਓ ਜੀ ਨਾ ਮੈਂ ਤਾਂ ਸਾਰੇ ਪਾਣ ਲਗਾ ਸੀ ਭਾਜੀ ਕਹਿੰਦਾ ਤੁਹਾਡੀ ਮਰਜ਼ੀ ਆ ਮੇਰੇ ਅਕਾਊਂਟ 'ਚ ਥੋੜੀ ਪ੍ਰੋਬਲਮ ਸੀ ਨਾ ਮੈਂ ਸਾਰੇ ਪਾ ਦਨੇ ਕੋਈ ਚੱਕਰ ਨਹੀਂ ਮਿਲਦੇ ਆ ਗਾਈਜ਼ ਹਰਦੁਆਰ 5-6 ਘੰਟੇ ਦੀ ਡਰਾਈਵ ਹੁਣ ਬਾਈ ਹੁਣੀ ਡਰਾਈਵ ਕਰਨੇ 2-4 ਘੰਟੇ ਜੇ ਲਾਉਣਗੇ ਮੈਂ ਤਾਂ ਲਾ ਵੀ ਰੈਸਟ ਕਰਨ ਲੱਗੇ ਕੁਝ ਖਾਣਾ ਨਹੀਂ ਆ ਕਿਉਂਕਿ ਜੇ ਢਿੱਡ ਭਰ ਲਿਆ ਫਿਰ ਨੀਂਦ ਜ਼ਿਆਦਾ ਆਉਣ ਲੱਗ ਪੈਣੀ ਤੇ ਬਾਕੀ ਫਿਰ ਇਹਨੂੰ ਪਾ ਦੇਣ ਲੱਗੇ ਟੋਕਰੀ ਰੈਸਟ ਕਰਵਾਉਣ ਲੱਗੇ ਪੁੱਤ ਮੇਰਾ ਵੀ ਅੱਜ ਭੁੱਖਾ ਹੀ ਆ ਹੋਰ ਹੀ ਤਰ੍ਹਾਂ ਨਰਵਸ ਜਿਹਾ ਫੀਲ ਕਰਨ ਦਾ ਪੁੱਛਾ ਆਪਣਾ ਫੁੱਲ ਖੁਸ਼ ਆ ਯਾਰ ਨਿਊ ਘਰ ਜਾਣ ਦਿਆ ਜਿਨ੍ਹਾਂ ਨੂੰ ਦੇਣ ਚੱਲੇ ਆ ਨਾ ਉਹਨਾਂ ਨੂੰ ਬਰਥਡੇ ਵਿਸ਼ ਕਰਨਾ ਸੀ ਅਜੇ ਮੈਂ ਕੀਤਾ ਨਹੀਂ ਮੈਂ ਯਾਰ ਜੇ ਬਰਥਡੇ ਵਿਸ਼ ਕੀਤਾ ਮੈਂ ਸਰਪ੍ਰਾਈਜ਼ ਸਰਪ੍ਰਾਈਜ਼ ਨਹੀਂ ਰਹਿ ਜਾਣਾ ਮੈਂ 12 ਵਜੇ ਉਤਰਾ ਵਿਸ਼ ਕਰਨ ਦੀ ਸੋਚੀ ਪਰ ਨਹੀਂ ਹੁਣ 4:30 ਹੋ ਗਏ ਬ੍ਰੋ ਵੇਖੋ ਮੇਰੀ ਮਿਹਨਤ ਕਿੰਨੀ ਆ ਯਾਰ ਜਿਹੜੇ ਨਵੇਂ ਆ ਚੈਨਲ ਤੇ ਜਾਂ ਜਿਨ੍ਹਾਂ ਸਬਸਕ੍ਰਾਈਬ ਨਹੀਂ ਸਬਸਕ੍ਰਾਈਬ ਨਹੀਂ ਕੀਤਾ ਮੇਰਾ ਭਰਾ ਕਰ ਦਿਓ ਗਾਈਜ਼ ਰਹਿ ਗਿਆ ਹੋਰ 10-15 ਮਿੰਟ ਦਾ ਰਸਤਾ ਆਪਾਂ ਹਰਿਦੁਆਰ ਪਹੁੰਚ ਗਏ ਹਾਂ ਕੱਲ੍ਹ ਰਾਤ ਕੋਈ 8:30-9 ਵਜੇ ਦੇ ਬੈਠੇ ਸੀ ਗੱਡੀ ਜਦੋਂ ਦੀ ਲਗਾਤਾਰ ਗੱਡੀ ਚੱਲ ਰਹੀ ਆ ਹੁਣ 9:00 ਤੁਹਾਨੂੰ ਪਤਾ ਲੱਗਣਾ ਹੋਣਾ 9:00 ਜੇ ਅਤੇ ਹਜੇ ਵੀ ਆਪਾਂ ਕਾਰ 'ਚ ਹੀ ਹਾਂ ਸਫ਼ਰ ਕਰ ਰਹੇ ਹਾਂ ਵੀ 12 ਘੰਟੇ ਹੋ ਗਏ ਲਗਾਤਾਰ ਆਪਣੀ ਥਾਰ 'ਚ ਸਫ਼ਰ ਕਰ ਰਹੇ ਵੀ ਮੇਰੇ ਵੀਰਿਓ ਆਹ ਗੋਬਿੰਦ ਦਾ ਨਿੱਕਾ ਭਰਾ ਇਹਨਾਂ ਦੱਸਿਆ ਨਹੀਂ ਕਦੀ ਮਿਲਾਇਆ ਨਹੀਂ ਇੱਥੇ ਰਹਿ ਗਿਆ ਸੀ ਉਦੋਂ ਇੱਥੇ ਹਰਿਦੁਆਰ ਆਏ ਸੀ ਹਰਿਦੁਆਰ ਰਹਿ ਗਿਆ ਪਾਰੀ ਕਰਦੇ ਇਹਨੂੰ ਪਾਰੀ ਕਰਦੇ ਆ ਇੱਕ ਬੈਗ ਹੋਰ ਹੀ बैग मेरे वाला भी जान फड़ लियो इत कमरा लिया अ लैटी लैटीट्यूड हाँ जी जान कहना लव कहना कहना रेट हूँ घट नहीं करते स्विमिंग पूल चुन क्डे भी ना कमरा चेक कर लो जान आ मैं ठीक है माड़ा मोटा सही फर्क पै गया जिन्ना भी चाहिए ही 10 किलो का पै गया गाइज करो चेक बच्चा अपना 15-16 घंटे हो गए ने बच्चा भुखा जे तो वेख लो क्वालिटी अपना मेरा काम बोलता इस चक्कर च बोलता भी वेख लो बच्चा भुखा भी रख्या सारा कुछ फिर भी वेख लो उतरा तुरै फिर एक्टिव है पूरा नहीं तो एड्डी सेंसिटिव ब्रीड कोई इन्नी दूर सफ़र तो है ना वह भी थार वर्गी गड्डी है तुहानू पता ही है किस तरह के कॉम्बीनेशन आप सारे किए हैं तो वेख लो बच्चा भुखा रख्या हुण इहदे लई मैं मंगाया जे गाइज दही तो दही नाल पानी मंगाया ही पानी थोड़ा ऐड कर दूँ पर आ दही ताज़ा ही है कहिंदे पानी आपां ओह ऐड करना थोड़ा जिहा मिला के इहनूं दे देना घड़ी दी घड़ी इहदा मतलब टाइम पास जिहा हो जाए फिर बाकी है अपने मम्मा को नवें मम्मा को खाऊगा जिन्ना घर चलिया बाकी आ तुहाडा भरा
ਤੇ ਮਿਲਦੇ ਗਾਇਜ਼ ਆਪਾਂ ਹੁਣ ਸਵਿਮਿੰਗ ਪੂਲ ਚੱਲੇ ਆ ਬਸ ਇਹਨੂੰ ਥੋੜਾ ਖਵਾ ਪਿਆ ਦਈਏ ਫਿਰ ਇਹ ਰੈਸਟ ਕਰ ਲੂਗਾ ਪੁੱਤ ਜਾ ਵੇਖੋ ਮੈਂ ਆ ਪਲੇਟ ਚੁਣੀ ਆ ਇਹਨੂੰ ਫੀਡਿੰਗ ਕਰਨ ਵਾਸਤੇ ਇਹ 'ਚ ਮੈਂ ਉਹ ਦਹੀਂ ਪਾ ਲਿਆ ਹੁਣ ਨਿਗਾ ਨਿਗਾ ਜਿਹਾ ਫੇਲ ਆ ਵਾ ਦੋ ਕੁ ਚਮਚੇ ਪਾਇਆ ਮਤਲਬ ਚਮਚਾ ਇਹਨੂੰ ਖਵਾਉਣ ਤੋਂ ਬਾਅਦ ਬਾਕੀ ਅੱਗੇ ਚੁੱਕ ਲੂੰਗਾ ਨਾ ਪਾਣੀ ਵੀ ਐਡ ਕਰਤਾ ਸਾਰਾ ਕੁਝ ਹੈ ਨਾ ਨਵੇਂ ਘਰ ਆ ਪੇਟ ਵੀ ਨਾ ਖਰਾਬ ਹੋਵੇ ਉਸ ਹਿਸਾਬ ਨਾਲ ਮਤਲਬ ਇਹਦਾ ਮਾੜਾ ਜਿਹਾ ਪੇਟ ਹੀ ਆਪਾਂ ਭਰਨਾ ਹਾਂ ਪੁੱਤ ਭੁੱਖ ਲੱਗੀ ਸੀ ਭੁੱਖੋ ਓਏ ਓਏ ਬਹੁਤਾ ਛੋਟਾ ਜਿਹਾ ਹੈ ਨਾ ਇੱਧਰਾ ਆ ਜੀ ਚੈੱਕ ਕਰ ਲਓ ਬੱਚਾ ਦੋ ਮਿੰਟ ਗੋਬਿੰਦ ਵੀਰ ਉਹਨੂੰ ਬੋਲਿਓ ਨਾ ਬਸ ਉਹਨੂੰ ਖਾ ਲੈਣ ਦਿਓ ਖੱਟਾ ਵੀ ਹੋਏ ਉਹਨੇ ਖਾ ਲੈਣਾ ਇੰਨਾ ਨਹੀਂ ਮੈਂ ਖੱਟਾ ਨਹੀਂ ਹੁੰਦਾ ਉਹ ਕਹਿੰਦਾ ਹੁਣ ਇਹ ਤਾਜ਼ਾ ਜਿਹੜਾ ਬਣਿਆ ਹੋਊਗਾ ਮੈਂ ਉਹ ਦਊਂਗਾ ਤੁਹਾਨੂੰ ਇੱਕ ਤਾਜ਼ਾ ਬਣਿਆ ਇੱਕ ਪੁਰਾਣਾ ਪਿਆ ਗਾਈਸ ਆਹ ਜੇ ਆਪਣਾ ਕੰਮ ਆਹ ਕੰਮ ਆਪਣਾ ਬੋਲਦਾ ਜੇ ਆਹ ਕੇਅਰ ਕਰਨੀ ਆਉਂਦੀ ਜੇ ਆਪਾਂ ਨੂੰ ਨਹੀਂ ਤਾਂ ਕੋਈ ਕਮੇ ਹੈਗੀ ਹੈ ਨਾ ਚਲੋ ਮਾਣ ਇਸ ਚੀਜ਼ ਦਾ ਕਰਨਾ ਵੀ ਚਾਹੀਦਾ ਕਿਉਂਕਿ 6-7 ਸਾਲ ਹੋ ਗਏ ਆਹ ਕੰਮ ਕਰਦਿਆਂ ਨੂੰ ਫਿਰ ਜਾ ਕੇ ਆਹ ਦਿਨ ਆਏ ਆ ਵੀ ਅਸੀਂ ਹੈ ਨਾ ਇਸ ਤਰ੍ਹਾਂ ਉਹ ਟੋਕਰੀ ਤੁਸੀਂ ਲੋਕਾਂ ਦੇ ਘਰਾਂ 'ਚ ਵੇਖੀ ਹੋਣੀ ਟੋਕਰੀ ਤੋਂ ਅੱਧਾ ਜੇ ਬੱਚਾ ਤੁਸੀਂ ਇੱਥੋਂ ਗੈਸ ਕਰ ਹੀ ਲਓਗੇ ਹਜੇ ਬੱਚੇ ਲੱਗ ਗਏ ਜੇ ਤਦ ਵੱਡਾ ਲੱਗਣਾ ਨਹੀਂ ਟੋਕਰੀ ਲੱਗ ਗਏ ਵੀ ਟੋਕਰੀ ਅੱਧੀ ਤੋਂ ਵੀ ਸ਼ਾਇਦ ਛੋਟਾ ਆ ਕੁਆਲਿਟੀ ਵਾਈਜ਼ ਚੈੱਕ ਕਰ ਲਓ ਬਸ ਵੈਸੇ ਇਹਨੇ ਇੰਨਾ ਖਾਣਾ ਚਾਹੀਦਾ ਭੁੱਖੋ ਲੱਗੀ ਮੇਰੇ ਪੁੱਤ ਨੂੰ ਓਏ ਇਹਦਾ ਨਵਾਂ ਅਕਾਊਂਟ ਬਣ ਜਾਣਾ ਨਵੀਂ ਸਾਰੀ ਲਾਈਫ ਇਹਦੀ ਸ਼ੁਰੂ ਹੋ ਗਈ ਮੇਰੀ ਥੋੜ੍ਹੀ ਜਿਹੀ ਮੱਤ ਵੱਜੀ ਮੈਨੂੰ ਐਕਸਕਿਊਜ਼ ਦਿਓ ਪਰ ਮੈਂ ਜੋ ਵੀ ਹੈ ਨਾ ਇਸ ਤਰ੍ਹਾਂ ਗੱਡੀ 'ਚ ਸੁਤਾਇਆ ਤਾਜ਼ ਕਰਕੇ ਪਰਨਾ ਵਗੈਰਾ ਵੀ ਫਿਰ ਤੋਂ ਬੰਨਣ ਆ ਗਿਆ ਅਸੀਂ ਫਿਰ ਨਹਾ ਧੋ ਲਈਏ ਸਵਿਮਿੰਗ ਪੂਲ 'ਚ ਬਾਕੀ ਇਹਨੂੰ ਟਿੱਡੂ ਨੂੰ ਵੀ ਰੈਸਟ ਕਰਾ ਲਈਏ ਇਹਦਾ ਨਵਾਂ ਅਕਾਊਂਟ ਨਵਾਂ ਸਾਰਾ ਕੁਝ ਮੈਂ ਸ਼ੇਅਰ ਕਰੂੰ ਅਤੇ ਇੱਕ ਸੱਚ ਗਾਈਜ਼ ਮੈਂ ਤੁਹਾਨੂੰ ਗੱਲ ਸ਼ੇਅਰ ਕਰਨੀ ਸੀ ਤੁਸੀਂ ਮੇਰੀ ਲਾਸਟ ਸਟੋਰੀ ਵੇਖੀ ਹੋਣੀ ਹੈ ਕੱਲ੍ਹ ਵਾਲੀਆਂ ਹਸਕੀ ਇੱਕ ਬੱਚਾ ਪਾਇਆ ਬੱਚੇ ਦੀ ਕੁਆਲਿਟੀ ਚੈੱਕ ਕਰੋ ਮੈਂ ਫੋਟੋ ਵੀਡੀਓ ਦੀ ਐਡ ਕਰਦਾ 4 ਮੰਥ ਦਾ ਬੱਚਾ ਹੋ ਗਿਆ ਮੇਰੇ ਕੋਲ ਗਿਆ ਸੀ ਉਹਨਾਂ ਦੀ ਨਾ ਮੈਂ ਸਟੋਰੀ ਵੇਖੀ ਉਹ ਪੇਜ ਦੀ ਕਿਸੇ ਨੇ ਮੈਨੂੰ ਪਾਇਆ ਵੀ ਹਸਕੀ ਕਿੰਨਾ ਸੋਹਣਾ ਇਸ ਤਰ੍ਹਾਂ ਦਾ ਕਿੰਨੇ ਕਿਤੇ ਮਿਲੂ ਮੈਂ ਕਿਹਾ ਯਾਰ ਸਹੀ ਗੱਲ ਬੜਾ ਸੋਹਣਾ ਮੈਂ ਉਹਨਾਂ ਨਾਲ ਕੰਟੈਕਟ ਕਰਨਾ ਚਾਹਿਆ ਮੈਂ ਕਿਹਾ ਇਹ ਕਿੱਥੋਂ ਲਿਆ ਅਤੇ ਉਹਨਾਂ ਮੈਨੂੰ ਆਪਣੇ ਨਾਲ ਫੋਟੋ ਸੈਂਡ ਕਰਦੀ ਕਹਿੰਦੇ ਭਾਅ ਜੀ ਇਹ ਤੁਸੀਂ ਦਿੱਤਾ ਸੀ 3 ਕੁ ਮਹੀਨੇ ਪਹਿਲਾਂ ਉਦੋਂ ਮਹੀਨੇ ਕਿਦਾ ਸੀ ਬੱਚਾ ਮੈਨੂੰ ਬਹੁਤ ਖੁਸ਼ੀ ਹੋਈ ਸੀਰੀਅਸਲੀ ਕਹਿੰਦੇ ਆ ਵੀ ਇਸ ਤਰ੍ਹਾਂ ਦਾ ਕੋਈ ਇੰਸੀਡੈਂਸ ਹੋਇਆ ਅਤੇ ਬਾਕੀ ਆ ਬੱਚਾ ਤੁਸੀਂ ਪਲੇਟ ਭਰੀ ਵੇਖੀ ਕਿੰਨਾ ਖਾ ਗਿਆ ਬਸ ਹੁਣ ਪੁੱਤ ਜਿਸ ਤਰ੍ਹਾਂ ਮੰਨ ਲਓ ਬੱਚਾ ਵੀਰ ਜੀ ਉੱਥੇ ਰੱਖ ਦਿਉ ਬੱਚੇ ਨੇ ਜਿਸ ਤਰ੍ਹਾਂ ਮੰਨ ਲਓ ਭੁੱਖ ਲੱਗੀ ਹੋਵੇ ਨਾ ਤਾਂ ਇਸ ਤਰ੍ਹਾਂ ਖਵਾਈਦਾ ਜਿਸ ਤਰ੍ਹਾਂ 100% ਇਹਦਾ ਢਿੱਡ ਭਰਨਾ ਹੁਣ 60-70% ਖਵਾ ਦਿੱਤਾ ਇਹਨੂੰ ਅਤੇ ਹੁਣ ਤਾਂ ਵੈਸੇ 90% ਹੀ ਖਾ ਗਿਆ ਬੱਚਾ ਐਕਟਿਵ ਚੈੱਕ ਕਰ ਲਓ ਪੁੱਤ ਕਰ ਰੈਸਟ ਹੁਣ ਤੇਰੇ ਮਲਕ ਚੱਲੇ ਆ ਨਹਾਉਣ ਓਏ ਉਹ ਤੋਤੀ ਇਹ ਤੋਤੀ ਬਦਮਾਸ਼ ਹੀ ਵੇਖ ਕਰਦਾ ਕੀ ਹੈ ਐ ਓਏ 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 ਹੱਪ ਗੰਦਾ ਬੱਚੋ ਹੱਪ ਇਹਦੇ ਚਪੇੜ ਖਿੱਚ ਕੇ ਵੱਜੇ ਤਾਂ ਕੰਮ ਉੱਥੇ ਕੰਮ ਖਰਾਬ ਹੋ ਜਾਵੇ ਅਸੀਂ ਤਾਂ ਗੱਡੀ 'ਚ ਬੇਸ ਨਹੀਂ ਲਾਈ ਮੈਂ ਪਾਣੀ ਨਿੱਕੀ ਜਿਹੀ ਦਿੱਲੀ ਹੋਣੀ ਇਹਦੀ ਮੇਰੇ ਪੁੱਤ ਦੀ ਤੇਰੀਆਂ ਗੱਲਾਂ ਕਿੱਥੇ ਸੁਣਿਓ ਤੇਰੀਆਂ ਗੱਲਾਂ ਕਿੱਥੇ ਹੋਏ ਗੱਲੋਂ ਕਿੱਥੇ ਗੱਲੋਂ ਹੈਲੋ ਹੈਲੋ ਕਰਦੇ ਹੈਲੋ ਗੰਦਾ ਭੁੱਖਾ ਆ ਤੂੰ ਭੁੱਖਾ ਆ ਉਹ ਤੂੰ ਗੰਦਾ ਬੱਚਾ ਹੈ ਚੱਲ ਚੱਲ ਹੈਲੋ ਓ ਹੈਲੋ ਕਰ ਹੈਲੋ ਆ ਵੇਖੋ ਵੇਖੋ ਗਾਈਜ਼ ਹੈਲੋ ਕਰਦੇ ਹੈਲੋ ਬੱਲੇ ਵੇਖ ਲਓ 3.5 ਮਹੀਨਿਆਂ ਦਾ ਇਹ ਇਸ ਤਰ੍ਹਾਂ ਹੱਥ ਤਾਂ ਸੁੱਟਣ ਡਿਆ ਕਿਉਂਕਿ ਇਹਦੀ ਏਜ ਓਨੀ ਹੋ ਗਈ ਆ ਪਰ ਉੱਦਾਂ ਲੱਗਣ ਨਹੀਂ ਡਿਆ ਓਏ ਤੇਰੇ ਮੰਮਾ ਦਾ ਅੱਜ ਬਰਥਡੇ ਤੇਰੇ ਮੰਮਾ ਦਾ ਬਰਥਡੇ ਅੱਜ ਓਏ ਬਰਥਡੇ ਹਾਂਜੀ ਗਾਈਜ਼ ਅਸੀਂ ਹੋ ਗਏ ਰੈਡੀ ਸ਼ੈਡੀ ਅਤੇ ਹੁਣ ਆਪਾਂ ਚੱਲੇ ਹਾਂ ਡੋਗੀ ਫੜਾਉਣ ਅਤੇ ਦੱਸੋ ਜਾਣ ਕੀ ਕਹਿਣਾ ਚਾਹੋਗੇ ਕਿਵੇਂ ਲੱਗਾ ਹਰਿਦੁਆਰ ਹਜੇ ਤਾਂ ਸਾਲੇ ਸੌਂ ਕੇ ਕੱਢਿਆ ਕਿਤਨਾ ਵਧੀਆ ਲੱਗਣਾ ਉਹ ਡੋਗੀ ਜਾਣ ਵੀਰ ਜੀ ਤੁਸੀਂ ਗੱਡੀ ਚਾਬੀ ਫੜਾਤੀ ਅਤੇ ਆਹ ਡੋਗੀ ਚੈੱਕ ਕਰ ਲਓ ਗਾਈਜ਼ ਓਏ ਪੂਰਾ ਇਹ ਤਾਂ ਕਹਿੰਦਾ ਚੱਲ ਪੁੱਤ ਚੱਲ ਥੱਲੇ ਓਏ ਓਏ ਚਲੋ ਜੀ ਚਲੋ ਵੀਰ ਗੋਬਿੰਦ ਵੀਰ ਦੇ ਭੈਣ ਜੋ ਵਾਲਾਂ ਦਾ ਨਹੀਂ ਖੜਾ ਕਰ ਛੱਡਣ ਡਿਆ ਇੱਧਰ ਚਲੋ ਜੀ ਹੁਣ ਆਪਾਂ ਚੱਲੀਏ ਗੱਡੀ 'ਚ ਚਲੋ ਜਾਣਾ ਫੜ ਦਿਓ ਜਾਣ ਤੁਹਾਡੀ ਘੜੀ ਪਈ ਜੀ ਮੇਰੇ ਵਾਲੀ ਗੱਡੀ 'ਚ ਆ ਚਲੋ ਇੱਧਰ ਨੂੰ ਜਾਣਾ
ਛੋੜ ਦੋ ਨੀਚੇ ਰੋਲ ਲੱਗ ਪਈ ਸਾਰੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਤੁਸੀਂ ਨੀਚੇ ਛੋੜ ਦੋ ਇਸੇ ਇਹ ਤਾਂ ਬੜਾ ਹੈ ਮਤਲਬ ਡਰ ਰਿਹਾ नेम नहीं डिसाइड किया कोई आपने इसके लिए कहाँ है तुम्हें मेरे इतना बड़ा सरप्राइज है मुझे बहुत सोचना पड़ेगा कि मुझे इसका नाम क्या रखना है मुझे एक दो दिन लगेंगे उसे समझ नहीं आ रही इतने लोग हैं कल परसों ये दो तीन जाना से मिल रहा था अभी एकदम से ये ओजू पार्ट 2 है लिटिल ओजू है ये लिटिल ओजू वो देख रहा नीचे कैसे जाऊं जंप करने की हिम्मत नहीं पड़ेगी बस बैठ बैठ गाइज़ ਉਹ ਕਾਰ ਚ ਅੱਗੇ ਮੈਮ ਡਰਾਈਵ ਕਰ ਰਹੇ ਆ ਆਪਾਂ ਜਾ ਰਹੇ ਆ ਕਿਤੇ ਰੈਸਟੋਰੈਂਟ ਚ ਕੋਈ ਖਾਣਾ ਉਹਨਾਂ ਨੂੰ ਉਹ ਫੁੱਲੀ ਡੌਗ ਬਹੁਤ ਪਸੰਦ ਆਇਆ ਉਹ ਬਹੁਤ ਪਿਆਰ ਕਰ ਰਹੇ ਸੀ ਪਰ ਉਹ ਨਾ ਮਤਲਬ ਥੋੜਾ ਘਬਰਾ ਇਸ ਲਈ ਗਏ ਕਿਉਂਕਿ ਆਲਰੇਡੀ ਉਹਨਾਂ ਕੋਲ ਦੋ ਡੌਗੀ ਤੇ ਦੋਨਾਂ ਦੀ ਡੈਥ ਹੋ ਗਈ ਸੀ ਤੇ ਤਾਂ ਕਰਕੇ ਉਹ ਬੰਦਾ ਸੋਚਦਾ ਹੀ ਆ ਕਿ ਯਾਰ ਹਨਾ ਕਿ ਮਤਲਬ ਵੀ ਰੱਬਾ ਇਹ ਵੀ ਨਾ ਮੇਰੇ ਤੋਂ ਦੂਰ ਕਰ ਲਈ ਉਸ ਚੱਕਰ 'ਚ ਉਹ ਥੋੜਾ ਜ਼ਿਆਦਾ ਇਮੋਸ਼ਨਲ ਹੋ ਗਏ ਸਾਰੀ ਫੈਮਿਲੀ ਇਮੋਸ਼ਨਲ ਹੋਈ ਬਾਕੀ ਗੱਡੀ ਬਹੁਤ ਤੇਜ਼ ਚਲਾਉਂਦੇ ਆ ਤੇ ਅਸੀਂ ਜਾਣਦੇ ਮਗਰੇ ਮਗਰ ਤੇ ਆਪਾਂ ਕੁਝ ਖਾ ਪੀ ਲਈਏ ਜਾਣ ਆਉਂਦੇ ਆ ਬਾਹਰ ਤੇ ਹਨੇਰਾ ਗਿਆ ਉਹ ਫੇਰ ਇੱਕ ਵਾਰੀ ਨਾ ਗਾਈਜ਼ ਆਪਾਂ ਚੱਲੇ ਆ ਘਰ ਨੂੰ ਇਹਨਾਂ ਦੇ ਹੁਣ ਫੋਟੋਆਂ ਵਗੈਰਾ ਕਲਿੱਕ ਕਰ ਲਈਏ ਕਿਉਂਕਿ ਅੱਗੇ ਵੀ ਕੋਈ ਫੋਟੋ ਵਗੈਰਾ ਨਹੀਂ ਕਲਿੱਕ ਕੀਤੀ ਤੁਹਾਨੂੰ ਪਤਾ ਹੀ ਆ ਇੰਸਟਾਗ੍ਰਾਮ ਮੇਰੇ ਹੈਂਡਲ ਤੇ ਪੇਜ ਤੇ ਫੋਟੋਆਂ ਪੈਣੀਆਂ ਜ਼ਰੂਰੀ ਆ ਤੁਹਾਨੂੰ ਵੀ ਥੰਬਨੇਲ ਵਾਸਤੇ ਕੋਈ ਫੋਟੋ ਚਾਹੀਦੀ ਆ